सिंगापुर गया सीगा, सिंगापुर पढ़ाई की थी, उथे रहा भी, पर इत्थे आके इसने अपना काम किया। मैं सर गया सी 2070 दे विच ते 90 च वापस आया। उस तो बाद आके इत्थे जॉब की एक दो होटल वधिया जिहड़े 5-star होटल कह लो चंडीगढ़ दे विच, ललित हो गया, हयात वगैरह। उस तो बाद थोड़ा प्रेशर सीगा फैमिली का बाहर जा, चलो आयल्स कर लिया। फिर उदू बाद करोना आ गया, फिर आप कैडा ही चल रहे, मतलब कि मेरा मन नहीं सीगा शुरू तो भी जाण दा, मेरे अंदरों फील सी कि मैं इत्थे रहना। जिहड़ा बंदा पंजाब वर्गी धरती में छड़ के कितने जा रहा, वो एक तरह का स्वर्ग छड़ के जा रहा। मैं अपने आप को मशीन समझ लिया, उसे रियलाइज़ किया कि मैं बंदा इंसान नहीं रहा, मैं मशीन हाँ। उठो 7 बजे उठो, काम से जाओ, फिर रात में 10 बजे आओ। तकड़ा नौकर बन नालों माड़ा मालक बनया चंगा। मैं बड़े तुम दस्या, मैं ऑलरेडी दस चुका, मैं बड़े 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 होटलों से काम किया, सारा कुछ किया, सुकून है नहीं। एक बड़ी गंदी जिंदगी आ, टॉर्चर कह लो, कितने भी चल जाओ प्रेशर होंदा, इतने कोई प्रेशर नहीं है। मैंने कोई काम आ या कुछ भी है, मैं अद्धा घंटा लेट भी आ सकता मेरा खुद का। अज तुहानू फिरोजपुर तो एक इदां दी खबर दिखावांगे कि एक नौजवान है, 30 साल का नौजवान है और हत्थी मेहनत करके अपना गुजारा कर रहा है। हत्थी मेहनत जिथे वो विदेश दे विच गया, विदेश दे विच पढ़ाई की, काम भी किया, पर अपनी धरती ते वापस आके उन्हें काम किया ते अज अपने हत्थी मेहनत करके रोटी खा रहा है, तो उन्होंने खुशी भी हैगी है। मिलवावांगे उस नौजवान के नाल, पहले तुहानू दिखाने आ कि उसने काम की किया है। नौजवान है सुख, तुसी देख सकते हैगे हो, किचन जंक्शन जिहड़ा नाम रख्या है फिरोजपुर मोगा हाईवे दे उपर, जिहड़ा नैशनल हाईवे है निकलता है उत्थे इसने ये किचन जंक्शन जिहड़ा वो बनाया है। तो लोग फिरोजपुर शहर तो कहण तो आले दुआले दे पिंडां दे लोग इत्थे आंदे हैगे है, तो इन्हां कोलों इत्थे खांदे हैगे ने। पर गल इस दे विच ए हैगी है कि ये नौजवान सिंगापुर गया सीगा, सिंगापुर पढ़ाई की, उत्थे रहा भी, पर इत्थे आके इसने अपना काम किया। तो अज इस नौजवान दे नाल भी गलबात करांगे कि कदों बाहर गए सीगे, तो इत्थे आके कदों काम शुरू किया। भाई जी जगबानी टीवी ते तुहाडा बहुत बहुत स्वागत है। धन्यवाद जी तुहाडा। की नाम है तुहाडा पूरा? मेरा नाम सुखजीवन सिंह बराड़ है जी। सुखजीवन सिंह बराड़, तुसीं कदों बाहर गए, कित्थे गए हैगे सीगे और वापस कदों आए? मैं सर गया सी 2070 दे विच ते 90 च वापस आया। मैं उस तो बाद आके इत्थे जॉब की एक दो होटलों वधिया जिहड़े 5-star होटल कह लो चंडीगढ़ दे विच, ललित हो गया, हयात वगैरह। उस तो बाद थोड़ा प्रेशर सीगा फैमिली का बाहर जा, ते चलो आयल्स कर लिया। फिर उदू बाद करोना आ गया, फिर आप खेड़ा ही छड़ता, मतलब कि मेरा मन नहीं सीगा शुरू तो भी जाण दा, मेरे अंदरों फील सीगा कि मैं इत्थे रहना। एक फैमिली या फाइनैंशियल प्रॉब्लम कह लो, एक बंदे दियाँ होप्स होंदियाँ वड्डियाँ, वो सीगियाँ फैमिली दियाँ सीगियाँ, बट मैनू सीगा मैं आपदी धरती नाल जुड़िया रहा, इत्थे रहा वधिया। मैं तो यह कहना भी जिहड़ा बंदा पंजाब वर्गी धरती में छड़ के कितने जा रहा, वो एक तरह का स्वर्ग छड़ के जा रहा। तुसीं मैरिड हो? हाँ जी मैं मैरिड। बच्चे हैगे? नहीं बेबी कोई। ਤਾਂ ਇਹ ਜਿਹੜਾ ਤੁਸੀਂ ਕਿਚਨ ਜੰਕਸ਼ਨ ਖੋਲਿਆ, ਪਹਿਲਾਂ ਤਾਂ ਬਹੁਤ ਸੋਹਣਾ ਬਣਾਇਆ ਹੈਗਾ, ਇਹ ਕਿਵੇਂ ਤਿਆਰ ਕੀਤਾ, ਤੁਹਾਡੇ ਮਨ 'ਚ ਕਨਸੈਪਟ ਕਿਉਂ ਆਇਆ, ਕਿਉਂਕਿ ਤੁਸੀਂ ਬਾਹਰ ਗਏ ਸੀ, ਕਿੱਥੇ ਗਏ ਸੀਗੇ? ਮੈਂ ਸਿੰਗਾਪੁਰ ਗਿਆ ਸੀਗਾ। ਸਿੰਗਾਪੁਰ ਕਿਹੜੀ ਸਟੱਡੀ ਕੀਤੀ ਸੀ? ਫੂਡ ਐਂਡ ਬੈਵਰੇਜ। ਅੱਛਾ, ਇਸੇ ਫੀਲਡ 'ਚ ਹੈ ਮੇਰੀ ਸਟੱਡੀ। ਓਕੇ, ਹਾਂਜੀ। ਸਿੰਗਾਪੁਰ ਵਰਗੀ ਕੰਟਰੀ ਛੱਡ ਕੇ ਤੁਸੀਂ ਵਾਪਸ ਇੱਥੇ ਕੰਮ ਕੀਤਾ? ਸਰ ਸੋਹਣਾ ਬਹੁਤ ਆ, ਪੈਸੇ ਵੀ ਹੈਗੇ ਆ, ਪਰ ਸਕੂਨ ਨਹੀਂ ਆ ਬੰਦਾ। ਮੈਂ ਆਪਣੇ ਆਪ ਨੂੰ ਮਸ਼ੀਨ ਸਮਝ ਲਿਆ, ਉੱਥੇ ਰੀਅਲਾਈਜ਼ ਕੀਤਾ ਕਿ ਮੈਂ ਬੰਦਾ ਇਨਸਾਨ ਨਹੀਂ ਰਿਹਾ, ਮੈਂ ਮਸ਼ੀਨ ਹਾਂ। ਉੱਠੋ 7 ਵਜੇ ਉੱਠੋ, ਕੰਮ 'ਤੇ ਜਾਓ, ਫਿਰ ਰਾਤ ਨੂੰ 10 ਵਜੇ ਆਓ। ਆਪਣੇ ਜਿਹੜੇ ਇਕੱਠੇ ਪੜ੍ਹਦੇ ਰਹੇ, ਮੇਰਾ ਫਰੈਂਡ ਵੀ ਸੀਗਾ, ਇਕੱਠੇ ਰਹਿਣਾ ਸਾਰਾ ਦਿਨ, ਅਸੀਂ ਇੱਕ ਦੂਜੇ ਦਾ ਮੂੰਹ ਹੀ ਹਫ਼ਤੇ ਬਾਅਦ ਦੇਖਦੇ ਹੁੰਦੇ ਸੀਗੇ। ਤਾਂ ਉਹ
ਜ਼ਿੰਦਗੀ ਇੰਨੀ ਫਿੱਟ ਨਹੀਂ ਬੈਠੀ ਗਈ। ਉਸ ਤੋਂ ਬਾਅਦ ਇੰਡੀਆ ਆ ਕੇ ਕੰਮ ਕਰਨਾ ਸ਼ੁਰੂ ਕਰਤਾ, ਫਿਰ ਇੱਥੇ ਪਿੰਡ ਹੀ ਆ ਗਏ। ਹੁਣ ਜੇ ਕਿਹੜਾ ਪਿੰਡ? ਸ਼ਕੂਰ ਪਿੰਡ ਆਪਣਾ ਜੀ। ਜੇ ਕੋਈ ਹੁਣ ਘਰ 'ਚ ਪ੍ਰੋਬਲਮ ਆ, ਖੁਸ਼ੀ ਆ, ਕਮੀ ਆ, ਗੱਡੀ ਚੱਕੀ ਦੀ 15 ਮਿੰਟ 'ਚ ਘਰੇ ਜਾਈਦਾ। ਘਰੇ ਕਿੱਥੇ ਉੱਥੇ ਬਾਹਰ ਆਪ ਪਕਾਉਣੀਆਂ ਪੈਂਦੀਆਂ, ਸਾਰਾ ਕੁਛ ਆਪ ਕਰਨਾ ਪੈਂਦਾ ਸੀ। ਇੱਕ ਤਾਂ ਥੱਕੇ ਕੰਮ ਤੋਂ ਆਉਂਦੇ ਸੀ, ਰੋਟੀ ਪਾਣੀ ਪਕਾਉਣਾ। ਇੱਥੇ ਹੁਣ ਜਾਂਦਿਆਂ ਨੂੰ ਗਰਮ ਰੋਟੀ ਮਿਲਦੀ ਆ, ਇੱਕ ਵਧੀਆ ਸਕੂਨ ਵਾਲੀ ਜ਼ਿੰਦਗੀ। ਫੈਮਿਲੀ ਦੇ ਵਿੱਚ ਕੌਣ ਕੌਣ ਹੈਗਾ? ਫੈਮਿਲੀ 'ਚ ਮਦਰ ਆ, ਫਾਦਰ, ਵਾਈਫ ਅਤੇ ਮੈਂ, ਅਤੇ 5 ਸਿਸਟਰ ਉਹ ਮੈਰਿਡ ਆ। ਕਿੰਨੀ ਦੇਰ ਹੋ ਗਈ ਤੁਹਾਨੂੰ ਕਿਚਨ ਜੰਕਸ਼ਨ ਇੱਥੇ ਖੋਲ੍ਹੇ ਹੋਏ? 4-5 ਮਹੀਨੇ ਹੋ ਗਏ ਮਤਲਬ ਸ਼ੁਰੂ ਕੀਤੇ ਉਹਨੂੰ ਕੰਮ ਆਪਣਾ, ਅਤੇ ਬਾਕੀ ਵਧੀਆ ਸਪੋਰਟ ਆ ਮਿਲ ਰਹੀ ਆਪਾਂ ਨੂੰ ਲੋਕਾਂ ਦੀ। ਕੀ ਕੁਛ ਜਿਹੜਾ ਤੁਸੀਂ ਇੱਥੇ ਮਿਲਦਾ ਹੈਗਾ ਤੁਸੀਂ ਬਣਾਉਂਦੇ ਹੈਗੇ ਹੋ, ਖੁਦ ਤਿਆਰ ਕਰਦੇ ਹੋ? ਹਾਂਜੀ ਸਰ, ਆਲਮੋਸਟ ਮਤਲਬ ਕਿ 90% ਫੂਡ ਆ ਜਿਹੜਾ ਆਪਣਾ ਖੁਦ ਦਾ ਤਿਆਰ ਹੁੰਦਾ। ਅਤੇ ਬਰਗਰ, ਪੀਜ਼ਾ, ਸੈਂਡਵਿਚ, ਰੈਪ ਜਾਂ ਕੁਛ ਸਪੈਸ਼ਲੀ ਕਈ ਵਾਰੀ ਜਿੱਦਾਂ ਸਾਫ਼ ਸੁਥਰਾ ਜਾਂ ਕੋਈ ਕੁਛ ਫਰੈਂਡ ਹੈਗੇ ਆ ਜਾਂ ਕੁਛ ਹੈਗੇ ਆ ਜਿਹੜਾ ਜਿਮ ਦਾ ਖਾਂਦੇ, ਜਿਮ ਡਾਇਟ ਵਗੈਰਾ ਜਾਂ ਉੱਦਾਂ ਦੀ ਵੀ ਆਪਾਂ ਡਿਮਾਂਡ 'ਤੇ ਜੋ ਕਹਿੰਦਾ ਆਪਾਂ ਕਦੇ ਕਸਟਮਰ ਨੂੰ ਨਿਰਾਸ਼ ਨਹੀਂ ਕੀਤਾ, ਜੋ ਮੰਗਦਾ ਆਪਾਂ ਤਿਆਰ ਕਰਦੇ। ਬਿਲਕੁਲ, ਅਸੀਂ ਵੀ ਖਾਧਾ, ਬੜਾ ਵਧੀਆ ਲੱਗਾ ਔਰ ਬਹੁਤ ਵਧੀਆ ਟੇਸਟ ਹੈਗਾ ਸੀਗਾ। ਪਰ ਇਸ ਨੌਜਵਾਨ ਤੋਂ ਸਾਨੂੰ ਖੁਸ਼ੀ ਇਹ ਹੁੰਦੀ ਹੈ ਕਿ ਇਹ ਨੌਜਵਾਨ ਆਪਣੇ ਮੁਲਕ ਦੇ ਵਿੱਚ ਰਹਿ ਕੇ, ਆਪਣੇ ਦੇਸ਼ ਦੇ ਵਿੱਚ ਰਹਿ ਕੇ, ਪੰਜਾਬ ਦੇ ਵਿੱਚ ਰਹਿ ਕੇ ਹੀ ਕਮਾਉਣਾ ਚਾਹੁੰਦਾ ਔਰ ਇਹਨੇ ਸਾਬਤ ਵੀ ਕੀਤਾ ਹੈਗਾ। ਰੋਜ਼ ਸਵੇਰੇ ਉੱਠ ਕੇ ਕਿਚਨ ਜੰਕਸ਼ਨ ਘਰੋਂ ਲੈ ਕੇ ਆਉਂਦੇ ਹੈਗੇ ਆ ਔਰ ਇੱਥੇ ਲਗਾਉਂਦੇ ਆ ਫਿਰੋਜ਼ਪੁਰ ਮੋਗਾ ਹਾਈਵੇ ਦੇ ਉੱਪਰ। ਤਾਂ ਫਿਰ ਜੇ ਅਸੀਂ ਗੱਲ ਕਰਦੇ ਹਾਂ, ਰੋਜ਼ ਸਵੇਰੇ ਉੱਠਦੇ ਹੋਗੇ, ਕਿੰਨੇ ਵਜੇ ਉੱਠਦੇ ਹੋ ਅਤੇ ਘਰ ਸ਼ਾਮ ਨੂੰ ਕਿੰਨੇ ਵਜੇ ਵਾਪਸ ਚਲੇ ਜਾਂਦੇ? ਸ਼ਾਮ ਨੂੰ ਤਾਂ ਕਾਫੀ ਲੇਟ ਹੋ ਜਾਂਦੇ, ਕਈ ਵਾਰੀ 12-1 ਵੀ ਵੱਜ ਜਾਂਦੇ ਆ ਰਾਤ ਨੂੰ। ਅਤੇ ਸੁਬਹਾ 7-7 ਵਜੇ ਉੱਠ ਖੜੀ ਦਾ ਕਿ ਬਰਤਨ ਬੁਰਤਨ ਸਾਫ਼ ਕਰੀਦੇ ਆ, ਫੈਮਿਲੀ ਵੀ ਸਪੋਰਟ ਕਰਦੀ ਆ ਪੂਰੀ, ਅਤੇ ਇੱਥੇ 9 ਵਜੇ ਆ ਜਾਈਦਾ। 9 ਵਜੇ ਇੱਥੇ ਆ ਕੇ ਫਿਰ ਇੱਥੋਂ ਪਾਣੀ ਪੂਣੀ ਦਾ ਭਰ ਕੇ ਸਾਰਾ ਸਾਫ਼ ਸਫਾਈ ਕਰਕੇ 10 ਵਜੇ ਸ਼ੁਰੂ ਕਰ ਦਈਦਾ। ਪੈਸਾ ਤਾਂ ਲੋਕਾਂ ਕੋਲ ਕਾਫੀ ਹੁੰਦਾ, ਪਰ ਇੱਕ ਮਨ ਨੂੰ ਸਕੂਨ ਔਰ ਖੁਸ਼ੀ ਜਿਹੜੀ ਹੈ ਉਹ ਮਿਲਣੀ ਚਾਹੀਦੀ ਹੈ, ਕਿ ਉਹ ਮਿਲਦੀ ਹੈ? ਹਾਂਜੀ, ਇਹ ਚੀਜ਼ ਤੁਸੀਂ ਬਹੁਤ ਸਹੀ ਕਹੀ ਕਿ ਇਹ ਸਕੂਨ ਵਾਲੀ ਜ਼ਿੰਦਗੀ ਆ। ਇੱਕ ਤੁਸੀਂ ਕਹਿ ਲਓ ਵੀ ਤਕੜਾ ਨੌਕਰ ਬਣਨ ਨਾਲੋਂ ਮਾੜਾ ਮਾਲਕ ਬਣਿਆ ਚੰਗਾ। ਮੈਂ ਬੜੇ ਤੁਹਾਨੂੰ ਦੱਸਿਆ, ਮੈਂ ਆਲਰੇਡੀ ਦੱਸ ਚੁੱਕਿਆ, ਮੈਂ ਬੜੇ ਬੜੇ ਵੱਡੇ ਹੋਟਲਾਂ 'ਚ ਕੰਮ ਕੀਤਾ, ਸਾਰਾ ਕੁਛ ਕੀਤਾ, ਸਕੂਨ ਹੈ ਨਹੀਂ ਇੱਥੇ। ਇੱਕ ਬੜੀ ਗੰਦੀ ਜ਼ਿੰਦਗੀ ਆ, ਟੋਰਚਰ ਕਹਿ ਲਓ, ਕਿਤੇ ਵੀ ਚੱਲ ਜਾਓ ਪ੍ਰੈਸ਼ਰ ਹੁੰਦਾ। ਇੱਥੇ ਕੋਈ ਪ੍ਰੈਸ਼ਰ ਨਹੀਂ ਹੈ, ਮੈਨੂੰ ਕੋਈ ਕੰਮ ਆ ਜਾਂ ਕੁਛ ਵੀ ਆ, ਮੈਂ 1/2 ਘੰਟਾ ਲੇਟ ਵੀ ਆ ਸਕਦਾ ਮੇਰਾ ਖੁਦ ਦਾ। ਜੇ ਮੈਂ ਨਹੀਂ ਫ੍ਰੀ ਹਾਂ, ਮੈਂ 1 ਘੰਟਾ ਲੇਟ ਵੀ ਜਾ ਸਕਦਾ ਇੱਥੇ, ਤਾਂ ਸਕੂਨ ਮਿਲਦਾ ਇੱਥੇ ਕੰਮ ਕਰਨ। ਤਾਂ ਨੌਜਵਾਨ ਹੈ ਉਹ ਵਿਦੇਸ਼ਾਂ ਵੱਲ ਭੱਜ ਰਿਹਾ, ਤੁਸੀਂ ਦੇਖ ਹੀ ਰਹੇ ਹੋ ਕਿ ਪੰਜਾਬ ਦੇ ਨੌਜਵਾਨ ਤਾਂ ਕਾਫੀ ਚਲੇ ਗਏ ਆ ਔਰ ਕਈ ਜਾਣ ਨੂੰ ਤਿਆਰ ਹੈਗੇ ਨੇ, ਪਰ ਤੁਸੀਂ ਉੱਥੋਂ ਦੀ ਲਾਈਫ ਦੇਖੀ ਹੈ, ਕਿਉਂਕਿ ਤੁਹਾਡੇ ਕੋਲ ਵਾਰ ਵਾਰ ਇਸ ਚੀਜ਼ ਮੈਂ ਤਾਂ ਪੁੱਛ ਰਿਹਾ ਕਿ ਉੱਥੋਂ ਦੀ ਲਾਈਫ ਅਤੇ ਇੱਥੋਂ ਦੀ ਲਾਈਫ ਦੇ ਵਿੱਚ ਕੀ ਫਰਕ ਹੈ? ਜੇ ਉੱਥੇ ਬੰਦਾ ਕਮਾਉਂਦਾ ਜਾਂ ਇੱਥੇ ਕਮਾਉਂਦਾ ਹੈਗਾ ਤਾਂ ਕੀ ਫਰਕ ਹੈ? ਦੇਖੋ, ਉੱਥੇ ਮੰਨ ਕੇ ਚੱਲੋ, ਫੋਰ ਐਗਜ਼ਾਮਪਲ, ਮੈਂ 1.5 ਲੱਖ ਕਮਾਉਣਾ ਉੱਥੇ, ਅਤੇ ਜੇ ਮੈਂ ਇੱਥੇ 50 ਕਮਾਉਣਾ ਨਾ, ਮੈਂ ਇੱਥੇ ਉਹਨਾਂ ਨਾਲ ਵਧੀਆ। ਠੀਕ ਹੈ ਜੀ, ਉੱਥੇ ਇੱਕ ਫੋਟੋਜੈਨਿਕ ਲਾਈਫ ਆ, ਫੋਟੋ ਬਾਹਰਲੇ ਫੋਟੋ ਪਾਉਂਦੇ ਆਪਾਂ, ਦੇਖੋ ਯਾਰ ਬੜੀ ਵਧੀਆ ਜ਼ਿੰਦਗੀ ਜੋ ਰਿਹਾ, ਪਰ ਉਹ ਹਫ਼ਤੇ 'ਚ ਇੱਕ ਫੋਟੋ ਖਿੱਚਦੇ ਆ, ਹਫ਼ਤੇ 'ਚ ਇੱਕ ਦਿਨ ਇੰਜੋਏ ਕਰਦੇ ਆ, ਬਾਕੀ 6 ਦਿਨ ਦੀ ਫੋਟੋ ਨਹੀਂ ਮਿਲਦੀ ਤੁਹਾਨੂੰ। ਇੱਥੇ ਮੈਂ ਰੋਜ਼ ਦੀ ਪਾ ਸਕਦਾ 6 ਦਿਨ, ਮਤਲਬ ਵਧੀਆ ਸਕੂਨ ਹੈ ਇੱਥੇ। ਮੈਂ 6 ਦਿਨ ਮੇਰੀ ਵਧੀਆ ਸਕੂਨ ਭਰੀ ਜ਼ਿੰਦਗੀ, ਮੇਰੇ 'ਤੇ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਆ, ਫ੍ਰੀ ਮਾਇੰਡ ਹੋ ਕੇ ਮੈਂ ਆਪਦਾ ਕੰਮ ਕਰਦਾ। ਔਰ ਅੱਗੇ ਵੀ ਇਹ ਕੰਮ ਕਰਦੇ ਰਹੋਗੇ? ਹਾਂ, ਮਾਲਕ ਦੀ ਕਿਰਪਾ ਰਹੀ, ਵਾਹਿਗੁਰੂ ਨੇ ਮੇਰ ਕੀਤਾ, ਮੈਨੂੰ ਹੋਰ ਲੈਬੋਰੇਟ ਕਰਾਂਗੇ, ਇਹਨੂੰ ਅੱਗੇ ਲੈ ਕੇ ਜਾਵਾਂਗੇ। ਨੌਜਵਾਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੈਗੇ ਹੋ ਕਿ ਆਪਣੇ ਹੱਥੀਂ ਮਿਹਨਤ ਕਰਨ, ਉਹ ਆਪਣੇ ਇੱਥੇ ਰਹਿ ਕੇ ਕਰਨ? ਹਾਂ, ਮੈਂ ਤਾਂ ਇਹੀ ਕਹੂੰਗਾ, ਪੰਜਾਬ ਬੜੀ ਸੋਹਣੀ ਧਰਤੀ ਆ, ਬੜੀ ਵਧੀਆ ਗੁਰੂ ਅਮੀਰਾਂ ਦੀ ਧਰਤੀ ਆ, ਇੱਥੇ ਰਹੋ, ਇੱਥੇ ਮਿਹਨਤ ਕਰਕੇ ਸਭ ਕੁਛ ਇੱਥੇ ਮਿਲ ਸਕਦਾ। ਇੱਕ ਮਾਇੰਡ ਅਤੇ ਇੱਕ ਕੈਟਰੇਸ ਆ ਜਿਹੜੀ ਆਪਣੇ ਦਿਮਾਗ 'ਚ ਬੈਠੀ ਹੋਈ ਆ, ਮਾਇੰਡ ਸੈੱਟ ਹੋਇਆ ਵੀ ਹਾਂ ਉੱਥੇ ਹੀ ਸਭ ਕੁਛ ਆ। ਜਿੰਨੀ ਮਿਹਨਤ ਉਹ ਕੋਈ ਵੀ ਬੰਦਾ ਬਾਹਰ ਜਾਇਆ ਕਰਦਾ, ਜੇ ਉੱਥੇ 100% ਕਰਦੇ, ਇੱਥੇ 70% ਵੀ ਕਰ ਲੈਣਾ, ਅਤੇ ਇੱਥੇ ਬਹੁਤ ਵਧੀਆ ਲਾਈਫ ਮਿਲ ਸਕਦੀ ਆ। ਤਾਂ ਬਿਲਕੁਲ, ਇਹ ਸਨ ਸੁੱਖ ਜਿਨ੍ਹਾਂ ਨੇ ਦੱਸਿਆ ਕਿ ਸਾਨੂੰ ਨੌਜਵਾਨਾਂ ਨੂੰ ਇੱਥੇ ਰਹਿਣਾ ਚਾਹੀਦਾ ਹੈਗਾ, ਨੌਜਵਾਨਾਂ ਨੂੰ ਇੱਥੇ ਰਹਿ ਕੇ ਹੱਥੀਂ ਕੰਮ ਕਰਨਾ ਚਾਹੀਦਾ, ਅਤੇ ਇੱਥੇ ਵੀ ਕਾਫੀ ਪੈਸੇ ਹੈਗੇ ਨੇ। ਇਸ ਨੌਜਵਾਨ ਨੂੰ ਅਸੀਂ ਸਲਾਮ ਕਰਦੇ ਹਾਂ ਕਿ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਆਪਣੇ ਘਰਦਿਆਂ ਨਾਲ ਜੁੜ ਕੇ ਇੱਥੇ ਹੀ ਕੰਮ ਕਰ ਰਿਹਾ ਔਰ ਘਰਦਿਆਂ ਨਾਲ ਰਹਿ ਰਿਹਾ। ਜਿੱਥੇ ਨੌਜਵਾਨ ਅੱਜ ਵਿਦੇਸ਼ਾਂ ਵੱਲ ਜਾ ਰਹੇ ਹੈਗੇ ਆ ਕਿ ਸਿਸਟਮ ਤੋਂ ਔਖੇ ਹੈਗੇ ਆ ਜਾਂ ਉੱਥੇ ਜਾ ਕੇ ਪੈਸਾ ਜ਼ਿਆਦਾ ਕਮਾਉਣਾ ਚਾਹੁੰਦੇ ਆ, ਆਰਾਮ ਦੀ ਲਾਈਫ, ਪਰ ਆਰਾਮ ਦੀ ਲਾਈਫ ਜਿਹੜੀ ਆ ਉੱਥੇ ਨਹੀਂ ਮਿਲਦੀ ਹੈਗੀ। ਇਸ ਨੌਜਵਾਨ ਨੇ ਹੀ ਦੱਸਿਆ ਹੈਗਾ ਕਿ ਉਹ ਇੱਥੇ ਆ ਕੇ ਆਰਾਮ ਦੀ ਲਾਈਫ ਔਰ ਇੱਥੇ ਆ ਕੇ ਜਿਹੜਾ ਉਹਨੂੰ ਸਕੂਨ ਹੈ, ਇੱਥੇ ਪੈਸੇ ਕਮਾ ਕੇ ਉਹ ਆਪਣੇ ਘਰਦਿਆਂ ਤੱਕ ਦਿੰਦਾ ਹੈਗਾ ਔਰ ਘਰ ਜਾਂਦਾ ਹੈਗਾ, ਉਸਨੂੰ ਇਹ ਲਾਈਫ ਵਧੀਆ।
ਤਾਂ ਨੌਜਵਾਨ ਇੱਥੇ ਕੰਮ ਕਰ ਰਹੇ ਹੈਗੇ ਹੈ ਔਰ ਕਰਨਾ ਵੀ ਚਾਹੀਦਾ ਹੈਗਾ। ਕੈਮਰਾ ਪਰਸਨ ਰੋਹਿਤ ਦੇ ਨਾਲ ਸਨੀ ਚੋਪੜਾ, ਜਗਬਾਣੀ ਟੀ ਵੀ, ਫਿਰੋਜ਼ਪੁਰ।